ਉੱਥੇ ਚੱਲ ਅਗਲੇ ਪਾਸੇ। ਵੀ ਹੈ ਯਾਰ ਮਜਾ ਜੀ ਆ ਗੱਲ ਸੁਣ ਇੱਥੇ ਮਾਰਦਾ ਦੱਸਾਂ ਟੁੱਟਿਆ ਇਹਦਾ ਹਾਂ ਮੈਂ ਦੱਸਾਂ ਟੁੱਟਿਆ ਇਹਦਾ ਚੱਲ ਸਾਡੇ ਕੋਲ। ਨਹੀਂ ਇਧਰੋਂ ਮਾਰਨਾ ਸਾਡਾ ਇਸ ਤਰ੍ਹਾਂ ਇਹਨੂੰ ਛੱਡ ਕਿਸੇ ਪਾਸੇ ਲੱਗਦੀ ਨਹੀਂ ਪਈ ਤਾਂ ਬਣਾ ਦੇ ਔਰ ਚਿੱਠੀ ਦੀ ਮਾਰ ਹੈ ਕੰਮ ਤਾਂ ਖਾ ਇਹਦਾ ਉਹਨੇ ਨਾ ਰਸਤਾ ਨਵਾਂ ਪਾਉਣਾ ਪੈਣਾ ਇਹਦਾ। ਆ ਦੇਖੀ ਇਹ ਇਸ ਤਰ੍ਹਾਂ ਅਸੀਂ ਪਾਸੇ ਮਾਰਾਂਗੇ